ਤਾਂ ਦੱਸਦੇ ਕਿ ਗੁਰੂ ਘਰ ਜਾਂਦੀਆਂ ਬੱਚੀਆਂ ਦੇ ਨਾਲ ਗ੍ਰੰਥੀ ਗਲਤ ਹਰਕਤਾਂ ਕਰਦਾ ਸੀ ਤਾਂ ਪੁਲਿਸ ਨੇ ਹੁਣ ਇਸ ਗ੍ਰੰਥੀ ਨੂੰ ਸ਼ਿਕਾਇਤ ਤੋਂ ਬਾਅਦ ਕਾਬੂ ਕਰ ਲਿਆ। ਤਾਂ ਮਿਲੀ ਜਾਣਕਾਰੀ ਅਨੁਸਾਰ ਇਹ 7 ਦਿਨ ਪਹਿਲਾਂ ਦਾ ਮਾਮਲਾ ਹੈ ਜੋ ਕਿ ਜਲਾਲਾਬਾਦ ਤੋਂ ਸਾਹਮਣੇ ਆਇਆ, ਜਿੱਥੇ ਨਾਬਾਲਿਗ ਬੱਚੀਆਂ ਗੁਰੂ ਘਰ ਦੇ ਵਿੱਚ ਰੱਬ ਦਾ ਨਾਮ ਲੈਣ ਜਾਂਦੀਆਂ ਸੀ, ਪਰ ਗ੍ਰੰਥੀ ਉਹਨਾਂ ਦੇ ਨਾਲ ਉੱਥੇ ਗਲਤ ਹਰਕਤਾਂ ਕਰਦਾ ਤੇ ਮੌਕੇ ਤੇ ਗੁਰੂ ਘਰ ਦੇ ਵਿੱਚ ਲੱਗੇ CCTV ਕੈਮਰੇ ਵੀ ਬੰਦ ਹੁੰਦੇ ਨੇ ਜੋ ਕਿ ਜਾਂਚ ਦਾ ਵਿਸ਼ਾ ਬਣਦੇ ਨੇ। ਤਾਂ ਬੱਚੀਆਂ ਨੇ ਜਿਸ ਤੋਂ ਬਾਅਦ ਘਰ ਜਾ ਕੇ ਪਰਿਵਾਰ ਨੂੰ ਇਸ ਸੰਬੰਧੀ ਸਾਰੀ ਗੱਲ ਦੱਸੀ ਤਾਂ ਪਰਿਵਾਰ ਨੇ ਵੀ ਤੁਰੰਤ ਇਸ ਗ੍ਰੰਥੀ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ। ਤਾਂ ਦੱਸਦੇ ਕਿ 7 ਦਿਨਾਂ ਤੋਂ ਇਹ ਗ੍ਰੰਥੀ ਪੁਲਿਸ ਤੋਂ ਬਚਦਾ ਹੋਇਆ ਲੁਕਿਆ ਪਿਆ ਸੀ, ਪਰ ਅੰਤ ਪੁਲਿਸ ਦੇ ਵੱਲੋਂ ਇਸ ਗ੍ਰੰਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਪਰਿਵਾਰ ਦੇ ਵੱਲੋਂ ਇਸ ਗ੍ਰੰਥੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਪਿੰਡ ਵਾਲਿਆਂ ਨੇ ਵੀ ਇਸ ਘਟਨਾ ਤੇ ਰੋਸ ਜਤਾਇਆ ਤੇ ਇਸ ਗ੍ਰੰਥੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਗੁਰੂ ਘਰ ਦੇ ਵਿੱਚ ਦੱਸਦੇ ਕਿ ਨਾਬਾਲਿਗ ਬੱਚੀਆਂ ਸੀ, ਛੋਟੀਆਂ ਬੱਚੀਆਂ ਸੀ ਜੋ ਕਿ ਰੱਬ ਦਾ ਨਾਮ ਲੈਣ ਦੇ ਲਈ ਗੁਰੂ ਘਰ ਦੇ ਵਿੱਚ ਜਾਂਦੀਆਂ ਸੀ, ਪਰ ਇਹ ਗ੍ਰੰਥੀ ਇਹਨਾਂ ਦੇ ਨਾਲ ਗਲਤ ਹਰਕਤਾਂ ਕਰਦਾ ਹੈ ਜੋ ਕਿ ਬੱਚੀਆਂ ਨੂੰ ਪਸੰਦ ਨਹੀਂ ਆਉਂਦਾ ਤੇ ਉਹ ਇਸ ਸੰਬੰਧੀ ਸਾਰੀ ਗੱਲਬਾਤ ਹੈ ਆਪਣੇ ਪਰਿਵਾਰ ਨੂੰ ਦੱਸਦੀਆਂ ਨੇ। ਤਾਂ ਪਰਿਵਾਰ ਦੇ ਵੱਲੋਂ ਉਸ ਗ੍ਰੰਥੀ ਦੇ ਖਿਲਾਫ ਫਿਰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਤਾਂ ਜਿਵੇਂ ਹੀ ਗ੍ਰੰਥੀ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਪੁਲਿਸ ਤੋਂ ਲੁਕਦਾ ਰਹਿੰਦਾ ਹੈ ਤੇ 7 ਦਿਨਾਂ ਬਾਅਦ ਪੁਲਿਸ ਦੇ ਵੱਲੋਂ ਇਸ ਗ੍ਰੰਥੀ ਨੂੰ ਕਾਬੂ ਕਰ ਲਿਆ ਗਿਆ। ਬੇਟੀਆਂ ਸਾਡੀਆਂ ਜਾਂਦੀਆਂ ਗੁਰਦੁਆਰੇ ਮੱਥਾ ਟੇਕਣ, ਰੋਜ਼ ਸ਼ਾਮ ਨੂੰ ਜਾ ਕੇ ਸਤਨਾਮ ਵਾਹਿਗੁਰੂ ਬੋਲਦੀਆਂ ਨੇ, ਸੁੱਖ ਸ਼ਾਂਤੀ ਮੰਗਦੀਆਂ ਨੇ ਘਰ ਦੇ ਪਰਿਵਾਰ ਦੇ। ਆਪ ਵੀ ਜਾਈਦਾ ਗੁਰਦੁਆਰੇ, ਅਸੀਂ ਕਹਿੰਦੇ ਵੀ ਸਾਨੂੰ ਸੁੱਖ ਸ਼ਾਂਤੀ ਮਿਲੇ, ਪਰ ਗੁਰਦੁਆਰੇ ਵਾਲੇ ਬਾਬੇ ਨੇ ਬਹੁਤ ਘਟਨਾ ਗਲਤ ਕੀਤੀ ਸਾਡੀਆਂ ਬੱਚੀਆਂ ਨਾਲ। ਅਸੀਂ ਇੱਦਾਂ ਹੀ ਬਖਸ਼ਾਂਗੇ ਉਹਨੂੰ, ਅਸੀਂ ਇਹ ਕਹਿੰਦੇ ਹਾਂ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ। ਗੁਰਦੁਆਰੇ ਦੇ ਵਿੱਚ ਜਾ ਕੇ ਉਹਨੇ ਬੱਚੀਆਂ ਨਾਲ ਜ਼ਬਰਦਸਤ ਕੀਤੀ। ਗ੍ਰੰਥੀ ਨੂੰ ਤਾਂ ਬਹੁਤ ਦੇਰ ਹੋ ਗਈ, 35 ਸਾਲ 'ਚ ਦੇ ਨੇੜੇ ਹੋ ਗਏ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਮੁਲਜ਼ਮ ਸਵੇਰੇ ਫੜੀਂਦਾ ਵੀ ਰਾਤ ਨੂੰ ਫੜੀਂਦਾ ਹੁਣੇ ਫੜੀ ਦੇ। ਅਸੀਂ ਇਹ ਕਹਿਣਾ ਚਾਹੁੰਦੇ ਸਾਡੇ ਬੱਚੇ ਮਤਲਬ ਗੁਰੂ ਘਰ ਸ਼ਾਂਤੀ ਵਾਸਤੇ ਪੜ੍ਹਨ ਜਾਂਦੇ ਨੇ, ਸਵੇਰੇ ਸ਼ਾਮ ਜਾਂਦੇ ਨੇ, ਠੀਕ ਹੈ ਵੀ ਅਸੀਂ ਸਾਡਾ ਸਾਰਾ ਪਰਿਵਾਰ ਵੀ ਜਾਂਦਾ ਹੈ ਗੁਰੂ ਘਰ ਅਤੇ, ਪਰ ਜੋ ਇਸ ਦਰਿੰਦੇ ਪਾਪੀ ਨੇ ਗੁਰੂ ਘਰ ਜਾ ਕੇ ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ। ਅੱਜ 6-7 ਦਿਨ ਹੋ ਗਏ ਨੇ ਇਸ ਘਟਨਾ ਨੂੰ। ਗੁਰੂ ਘਰ ਤਾਂ ਫਿਰ ਕੋਈ ਸੁਰੱਖਿਅਤ ਚੀਜ਼ ਨਹੀਂ ਰਹੇਗੀ, ਕੋਈ ਮਰਿਆਦਾ ਨਹੀਂ ਰਹੇਗੀ, ਕੋਈ ਬੱਚੀ ਨਹੀਂ ਜਾ ਸਕਦੀ। ਜੇਕਰ ਉਹ ਪਾਪੀ ਨੂੰ ਸਜ਼ਾ ਨਾ ਮਿਲੇਗੀ ਤਾਂ ਹਰ ਪਿੰਡ ਦੀ ਹਰ ਘਰ ਦੀ ਕੋਈ ਬੱਚੀ ਸੁਰੱਖਿਅਤ ਨਹੀਂ ਹੈ, ਕਿਉਂਕਿ ਗੁਰੂ ਘਰ ਵਿੱਚ ਵੀ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਇੱਕ ਬੱਚੀਆਂ ਸੁਰੱਖਿਅਤ ਜਾ ਸਕਦੀਆਂ ਨੇ, ਪਰ ਹੁਣ ਉਹ ਵੀ ਜਗ੍ਹਾ ਨਹੀਂ ਰਹੇਗੀ। ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਸਜ਼ਾ ਮਿਲੇ। ਇਹ ਜੋ ਘਟਨਾ ਵਾਪਰੀ ਹੈ ਬੜੀ ਮੰਦਭਾਗੀ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ ਇਹੋ ਜਿਹਾ ਕਾਰਜ, ਖਾਸ ਕਰਕੇ ਕਿਉਂਕਿ ਗ੍ਰੰਥੀ ਸਿੰਘ ਜੋ ਉਹਨਾਂ ਵਾਸਤੇ ਕਰਨਾ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਸਾਨੂੰ ਬੜਾ ਇੱਕ ਗੱਲ ਦਾ ਦੁੱਖ ਹੋਇਆ ਅਤੇ ਬਾਕੀ ਜੋ ਵੀ ਕਾਰਵਾਈ ਪਿੰਡ ਵਾਲਿਆਂ ਨੇ ਕਰਾਉਣੀ ਹੋਵੇ, ਇਹਨਾਂ ਦਾ ਸਾਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਏਰੀਏ ਦੇ ਮੈਂਬਰ ਦਰਸ਼ਨ ਸਿੰਘ ਜੀ ਮੋਠਾਂ ਵਾਲੀ ਹੈ, ਹੋਰ ਵੀ ਅਕਾਲ ਤਖ਼ਤ ਵੱਲੋਂ ਜੋ ਵੀ ਸੇਵਾ ਲੱਗੇਗੀ ਅਸੀਂ ਸਾਰੇ ਜਿਹੜੇ ਆ ਉਹ ਸੇਵਾਵਾਂ ਜ਼ਰੂਰ ਨਿਭਾਵਾਂਗੇ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਜਿੰਨੇ ਇਹ ਮੰਦਭਾਗੀ ਕਾਰਵਾਈ ਗ੍ਰੰਥੀ ਨੇ ਕੀਤੀ ਹੈ ਉਹਨੂੰ ਸਜ਼ਾ ਜਿਹੜੀ ਆ ਦਿਵਾਉਣ ਦੇ ਵਿੱਚ ਸਾਡਾ ਵੀ ਪੂਰਾ ਸਹਿਯੋਗ ਰਹੇਗਾ। ਇਹ ਤਾਂ ਤੁਹਾਨੂੰ ਦੇਖੋ ਜੀ ਪਹਿਲਾਂ ਹੀ ਅਸੀਂ ਦੱਸ ਦਿੱਤਾ ਹੈ ਕਿ ਗੁਰੂ ਘਰ ਦਾ ਜੇ ਗ੍ਰੰਥੀ ਤੋਂ ਹੀ ਇਹ ਗਲਤ ਕੰਮ ਉਹਨੇ ਕੀਤਾ ਹੈ ਅਤੇ ਬੜੀ ਮਾੜੀ ਗੱਲ ਹੈ, ਤਾਂ ਉਹਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇਗੀ ਅਤੇ ਸਾਡੇ ਵੱਲੋਂ ਵੀ ਜੋ ਵੀ ਕਾਰਵਾਈ ਜਿਹੜੀ ਹੈ ਫੁੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਪੂਰੀ ਕਾਰਵਾਈ ਕੀਤੀ ਜਾਵੇ।